ਵਾਲਾ ਗੇਰ ਹੈ ਭਾਈ ਆ ਵੀ ਚੱਲ ਠੀਕ ਹੈ ਇਹਦਾ ਬਹੁਤ ਤੰਗ ਹੈ ਹਾਂ ਫਿਰ ਇਹ ਬੋਲ ਰਹੇ भाई 10 के लिए गेर लाता हूँ ਇਹ ਬਹਾਨੇ ਦੁਕਾਨ ਤੇ ਉਹਨੂੰ ਪਤਾ ਲੱਗਿਆ ਜੀ ਮੈਂ ਕਿਹਾ ਪਾਸ ਸੰਭਾਲ ਕੇ ਇੱਥੇ ਫਿਰ ਲੈ ਜਾਵਾਂਗੇ ਆਹੋ ਇੱਥੇ ਪਿਆ ਨੇ ਵਿਖਾਇਆ बढ़िया बात दसांगे बाकी फिलहाल आहो एक तेरा ला रहा मोटर खराब हुई ਜ਼ਰੂਰੀ ਹੈ ਨਾ ਕਿਸੇ ਟਾਈਮ ਕੋਈ ਇੱਕੋ ਨਸਲ ਦੇ ਪਾਈ ਦੇ पहली बारी बड़ी पाई है Well,
ਭਾਈ ਆਣੀ ਫੈਸਲਾ ਬਸ ਲੰਮਾ ਕੈਮਰਾ ਭਾਈ ਪੁੱਛ ਲੈ ਹਾਂਜੀ ਕਿਉਂ ਸਾਜੀ ਮੈਂ ਅੱਗੇ ਲੋਡ ਕਰ ਰਿਹਾ ਹਾਂ ਲੈ ਅਜੇ ਸਾਲ ਦਾ ਇਹਦੇ ਕੋਲ ਬੈਠ ਹੋ ਰਿਹਾ
मैं तो काटे के लिए मेरा मैं बता कि मेरा फिटिंग नहीं होगा नहीं है मैं साथ करना 10 की बारे में थले मैंने दूसरे वाला साथ मार ना वो बाबर को खाना तो मैं आपने जाकर गेड़ा करना ब्राह्मण दुआरी मार के चला ਕਿਹੜਾ ਪੁਰਾਣਾ ਮਿਸਤਰੀ ਜੋ ਆ ਗਿਆ अगर पापा क्या ਆ ਪਿਆ ਇੱਕ ਹੋ ਗਿਆ ਤਿਆਰ ਝੋਨਾ ਬਸ ਹੋਰ ਕੁਝ ਨਹੀਂ ਹੈ ਫਿਰ ਝੋਨਾ ਹੁਣ ਜਿਹੜਾ ਵਧੀਆ ਦੀ ਪਾਣੀ ਦੋ ਦੀ ਗੱਲ ਤੇ ਸੁਣ ਲੈ ਇਹਨੇ ਦਾਣਾ ਉੱਤੇ ਚੈਨਲ ਦੋਵੇਂ ਪਾ ਚੈਨਲ ਦੇ ਲੈਤੀ ਨੇ ਲੈਤੀ ਦੇ ਚੈਨਲ ਦੇ ਪਾਣੀ ਕਹਿੰਦਾ ਉਹਨੂੰ ਕੋਈ
ਦੋ ਜੱਗਾ ਫੜ ਕੇ ਆ ਕੇ ਤੇ ਖਾਣ ਉਹ ਵੀ ਲੈਣਾ ਇਹ ਕੌਣ ਬਾਤ ਕਾਟੀਆਂ ਲਿਆਣੀ ਹਾਂ ਕਾਟੀਆਂ ਉਹ ਦਾ ਕਾਟੀਆਂ ਗ੍ਰਾਮ ਤੇ ਮੂੰਹ ਨਹੀਂ ਬਣਾਈ ਦੇਖੋ ਮਾਰੇ ਪਤਾ ਲੱਗੇ ਮਤਲਬ ਡਾਇਰੈਕਟ ਹੁੰਦਾ ਪਿਆ ਕਢਾਈ ਤੋਂ ਕਢਾਈ ਜਾਂਦਾ ਸੀ ਕੱਲ ਵੀ ਪੁੱਛ ਰਿਹਾ ਕਿਹੜਾ ਪੁੱਛਿਆ ਇਹ ਕੱਲ ਆ ਪੁੱਛ ਰਿਹਾ ਕਹਿੰਦਾ ਮੈਂ ਸੈਕਿੰਡ ਮੈਕ ਕਰੀ ਦੂਰ ਕਰਨਾ ਕਾਹਦਾ ਕਹਿੰਦਾ ਨੋ 3 ਤਰੀਕ ਦੀ ਜਿਹੜਾ ਨੰਬਰ नहीं बैरिंग पहने देखो पानी बैरिंग देखो ये हो गया फिर ज्यादा रक्षा ही लेना रक्षा आएगा फिर आगे सामान लेना आगे जाके टैक्सी बंद हेलो Bravo.